हाँ जी प्यारे बच्चों, अध्यापक साहबान सारा मेरे वालों प्यार भरी सत श्रीकाल। बच्चो तुम अजकल सुन रहे हो साडे आले दुआले दे विच बहुत खबर भी लगदियां ने, टीवी दे विच भी न्यूज हुंदी है, आपां सारे सुनदे हां कि बहुत सारा साइबर क्राइम चल रहा है ना, साइबर क्राइम। हुण तुसीं सोचदे होंगे कि क्राइम बारे तां असीं बहुत सुणदे कि क्राइम की हुंदा है, ते इह साइबर क्राइम की है? कोई बच्चा मैनूं दस सकदा कि क्राइम की हुंदा है? जुर्मी क्राइम, जुर्म है ना, जिवें देखो चोरी है, डकैती है, खून खराबे ने, ये सारे जिहड़े ने इह क्राइम ने। और इस क्राइम नूं रोकण दे लई साडे कोल गार्ड्स हुंदे, सिक्योरिटी गार्ड। जे आपां स्कूल दी सिक्योरिटी करनी होवे तां साडे कोल स्कूल दा सिक्योरिटी गार्ड है। जे तुहानूं हॉस्पिटल दे विच सुरक्षा दी लोड़ है तां साडे कोल हॉस्पिटल दे अगे वी सिक्योरिटी गार्ड्स जिहड़े ने उह तैनात कीते जांदे। उवें जदों आपां बैंक दे विच जांदे आ, जे बैंक दे विच सानूं आपां अपने डॉक्यूमेंट्स नूं सेफ रखना है, अपने जमा कराए हुए पैसे या जमा हुए और पैसे नूं सेफ रखना है, तां उत्थे साडे कोल सिक्योरिटी गार्ड्स हुंदे। पर अज दा समां जिहड़ा है उह तकनीकी दा समां है, टैक्नोलॉजी दा है ना बच्चो, टैक्नोलॉजी दा समां है। तुसीं सारे मोबाइल यूज करदे हो? हां जी। मोबाइल यूज करदे हो? वेरी गुड। बहुत सारे यूज करदे हो, तुसीं सानूं करना पैंदा, बिकॉज जिहड़ा अज दा समां है उह सारा ऑनलाइन हो गया। पर जिहड़ा साडे अज दे सेमिनार दा मंतव है उह है स्टे सेफ ऑनलाइन। हुण स्टे सेफ ऑनलाइन, हुण असीं ऑनलाइन किवें सेफ नहीं हैगे? आपां सोचदे मोबाइल साडे हाथ च, साडे उपर आ गए, किहड़ा कोई अटैक है, सानूं कौन मार दूगा, साडी कौन चोरी करके लै जूगा, ठीक है? पर क्योंकि तुसीं बहुत छोटे बच्चे, इहो जिहे सेमिनार तुहाडे लई क्यों कराए जा रहे ने? क्योंकि अज दा जिहड़ा यूथ है उह भी ऑनलाइन नूं यूज कर रहा है। पर टेक्नोलॉजी इन्नी वध गई है, टेक्नोलॉजी के वधदे वधदे क्राइम भी वध गया बच्चों, वध गया ना। और जो क्राइम वध्या उन्हें बोलते हैं साइबर क्राइम। हाँ देखो ये होंगे साइबर क्राइम, ठीक है। हम जो साइबर है, साइबर के क्राइम दो शब्दों तो है। साइबर इंटरनेट न रिलेटिड होंगे, टेक्नोलॉजी रिलेटिड होंगे, इनफॉर्मेशन रिलेटिड होंगे, डेटा न रिलेटिड होंगे, एप्लीकेशन रिलेटिड। तो जो क्राइम है वह की है, इन्हों सारियों के थ्रू सानू सारे नुकसान पहुँचा। नुकसान जरूरी नहीं है कि सानू फिजिकली नुकसान पहुँचाया जाता है, यह है कि सानू जो कहने कि इकनोमिकल तौर पर साडा नुकसान हो। किवें इन्हों चीज़ों कंट्रोल करने लिए मैं एक गल होर दसनी है, ये जोड़ती हाँ कि लड़ पी साइबर सिक्योरिटी की। मैं हमने तुम्हें गल दसी कि सानू बहुत सारी चीज़ों को नुकसान हो रहा है, जिड़ी कि चोरी, डकैती, खून खराबा, और सू एक गार्ड की लड़ है। उस तरीके सू इंटरनेट के थ्रू जोड़े साढ़े लॉस होंगे ने उन्हों को बचाने साइबर सिक्योरिटी की लड़ पी। साइबर सिक्योरिटी जी है वह सू बचा है, साइबर जो है इंटरनेट के थ्रू, सिस्टम के थ्रू, एप्लीकेशन के थ्रू या होर इंटरनेट जो कनैक्शन है उन्होंने थ्रू जी साढ़े हाईजैकिंग होंगी है, जी हैकर होंगे ने, मतलब जे साढ़े क्राइम करते हैं उन्होंने हैकरस किया जाता है, ठीक है। जे हम देखो चोरी करने वाले चोर कहता, ठीक है, मर्डर करने वाले मर्डर कहता, राइट, लुट करने वाले रॉबर कहता। पर जो सा इंटरनेट के थ्रू क्राइम करता है उन्होंने बोलते हैं हैकर। की बोलते हैं? बोलते हैं हैकर। सो हम जी ऑनलाइन सू स्टे सेफ ऑनलाइन जी अभी समझा रहे हैं, वह समझाने का मतलब ये है कि आप साइबर सिक्योरिटी बारे जाने। साइबर सिक्योरिटी जी है बच्चे वो अज के समय की मंग है, अज के समय की डिमांड है, ठीक है। ये सानू प्रोटेक्ट करती है, सानू सुरक्षित करती है उन्होंने जुर्मों को जोड़ा कि इंटरनेट के थ्रू होंगे, ठीक है। सो हूँ आप गल करते हैं कि जेडे ये साइबर क्राइम है ये कि तरीके हो सकता है। मैं तुम्हें बारे थोड़ी जी नॉलेज दूंगी, थोड़ी टिप्स दूंगी, जिड़ी चीज़ें अपने माइंड रखनी। टिप्स टू रिमैबर, टिप्स टू रिमैबर, रिमैबर मतलब याद रखना। वो किवें? देखो फर्स्ट है कि डोंट क्लिक विदाउट थिंकिंग, ठीक है। थिंक बिफोर यू क्लिक, मतलब किसी भी चीज़ को क्लिक करने से पहला तुसी सोचो कि मैं इस चीज़ को क्लिक कर रहा हूँ। हम अभी तुम अभी भी कई लिंक भेज देते हैं, बच्चों इस लिंक को क्लिक करो तो तुहाडे सामने ये चीज़ ओपन हो जाएगी। पर असी तुहाडे टीचर हाँ, असी तुहाडा बुरा नहीं चाहते, पर तुहाडे कोल किसी कोलो अननोन क्लिक आ जाता है कि तुसी इहनू करो, इस क्लिक मतलब इस लिंक को क्लिक करो, जेडे तो ये इनफॉर्मेशन मिली तुम अज लकी विनर हो, तो प्राइज मिल रहा है, तुम्हें 25 लाख का प्राइज मिल रहा है, तो टैब मिल रहा है, तो आईफोन मिल रहा है। और असं मतलब वो चीज़ा की होंगे ना,
ਕਲਿੱਕ ਕਰਦੇ ਹਾਂ ਉਸ ਲਿੰਕ ਨੂੰ ਕਲਿੱਕ ਕਰਦੇ ਹਾਂ ਤਾਂ ਉਹਦੇ ਨਾਲ ਕੀ ਹੁੰਦਾ ਸਾਡਾ ਜਿਹੜਾ ਡਾਟਾ ਹੁੰਦਾ ਉਹ ਸਾਰਾ ਹੈਕਰਸ ਦੇ ਕੋਲ ਚਲਾ ਜਾਂਦਾ ਤੇ ਜਿਹੜੇ ਹੈਕਰਸ ਹੁੰਦੇ ਨੇ ਨਾ ਬੇਟਾ ਸਾਈਬਰ ਕ੍ਰਾਈਮ ਜਦੋਂ ਕਰਦੇ ਤਾਂ ਉਹ ਕਈ ਤਰ੍ਹਾਂ ਦੇ ਉਹਨਾਂ ਦੇ ਕੋਲ ਸੋਫਟਵੇਅਰ ਹੁੰਦੇ ਆ ਜਿਵੇਂ ਦੇਖੋ ਮਾਲਵੇਅਰ ਅਟੈਕ ਇਹਨਾਂ ਅਟੈਕਸ ਹੁੰਦੇ ਆ ਬੱਚੇ ਇਹਨਾਂ ਨੂੰ ਸਾਈਬਰ ਅਟੈਕਸ ਬੋਲਦੇ ਆ ਕਈ ਤਰ੍ਹਾਂ ਦੇ ਅਟੈਕਸ ਉਹ ਕਰਦੇ ਨੇ ਇੱਕ ਤਾਂ ਹੁੰਦਾ ਮਾਲਵੇਅਰ ਅਟੈਕ ਠੀਕ ਹੈ ਇੱਕ ਹੁੰਦਾ ਫਿਸ਼ਿੰਗ ਬੋਲਦੇ ਆ ਲੇਕਿਨ ਤੁਹਾਨੂੰ ਲੱਗਦਾ ਹੋਏਗਾ ਫਿਸ਼ਿੰਗ ਹੈ ਦਿਸ ਇਜ਼ ਫਿਸ਼ਿੰਗ ਅਟੈਕ ਠੀਕ ਹੈ ਜੀ ਐਵੀ ਐਡਵੇਅਰ ਅਟੈਕ ਹੁੰਦਾ ਬੱਚੋ ਰੈਨਸਮ ਹੁੰਦਾ ਐਵੀ ਆਪਣੇ ਕੋਲ ਸਪਾਈ ਵੇਅਰ ਅਟੈਕ ਹੁੰਦਾ ਠੀਕ ਹੈ ਇਹਦੇ ਨਾਲ ਕੀ ਹੁੰਦਾ ਜਿਹੜੇ ਇਹ ਵਾਲੇ ਅਟੈਕਸ ਹੁੰਦੇ ਨੇ ਇਹ ਆਈ ਨਹੀਂ ਹੈ ਕਿ ਮੈਂ ਤੁਹਾਡੇ ਕਿਸੇ ਦੇ ਮਾਰਿਆ ਔਰ ਤੁਹਾਨੂੰ ਕੁਛ ਹੋ ਗਿਆ ਨੋ ਇਹ ਜਿਹੜੇ ਅਟੈਕਸ ਨੇ ਇਹ ਤੁਹਾਨੂੰ ਆਨਲਾਈਨ ਭੇਜੇ ਜਾਂਦੇ ਨੇ ਇਹ ਕਿਸੇ ਲਿੰਕ ਦੇ ਥਰੂ ਤੁਸੀਂ ਉਸ ਲਿੰਕ ਨੂੰ ਓਪਨ ਕੀਤਾ ਠੀਕ ਹੈ ਤੁਹਾਡੇ ਫੋਨ ਦੇ ਵਿੱਚ ਤੁਹਾਡੇ ਮੋਬਾਈਲ ਦੇ ਵਿੱਚ ਤੁਹਾਡੇ ਲੈਪਟਾਪ ਦੇ ਵਿੱਚ ਉਹ ਵਾਇਰਸ ਆ ਗਿਆ ਜਦੋਂ ਉਹ ਵਾਇਰਸ ਆ ਗਿਆ ਉਹ ਵਾਇਰਸ ਹੌਲੀ ਦਿਨੇ ਕੀਤੀ ਜਾ ਕੇ ਫਿੱਟ ਹੋ ਜਾਊ ਉਸ ਦੇ ਨਾਲ ਕੀ ਹੈ ਤੁਹਾਡੇ ਕੋਲ ਜਿਹੜੇ ਵੀ ਤੁਸੀਂ ਉੱਥੇ ਕਨਵਰਸੇਸ਼ਨ ਕਰੋਗੇ ਤੁਸੀਂ ਕੋਈ ਵੀ ਟ੍ਰਾਂਜੈਕਸ਼ਨ ਕਰੋਗੇ ਉਹ ਸਾਰੀ ਟ੍ਰਾਂਜੈਕਸ਼ਨ ਜਿਹੜੇ ਤੁਹਾਡੇ ਪਾਸਵਰਡ ਨੇ ਤੁਹਾਡੇ ਬੈਂਕ ਅਕਾਊਂਟ ਡਿਟੇਲਸ ਹੈ ਤੁਹਾਡੀ ਆਈ ਡੀ ਹੈ ਉਹ ਸਾਰੀ ਜਿਹੜੀ ਉਹ ਹੈਕਰ ਦੇ ਕੋਲ ਚਲਾ ਜਾਊਗਾ ਉਹ ਹੈਕਰ ਕਿਤੇ ਨਾ ਕਿਤੇ ਬੈਠਾ ਉਸ ਚੀਜ਼ ਨੂੰ ਦੇਖ ਲਿਆ ਉਸੇ ਦੇ ਕਿੰਨਾ ਐਡਵੇਅਰ ਅਟੈਕ ਦੀ ਮੈਂ ਗੱਲ ਕੀਤੀ ਹੈ ਕਿ ਤੁਹਾਨੂੰ ਨਾ ਐਡਸ ਦੇ ਦਿੰਦੇ ਨੇ ਬੇਟਾ ਤੁਸੀਂ ਆਪਦੇ ਮੋਬਾਈਲ ਲੈਪਟਾਪ ਜਦੋਂ ਖੋਲਦੇ ਤੁਹਾਡੇ ਕੋਲ ਕਿਹੜੀ ਐਡ ਆ ਜਾਂਦੇ ਨੇ ਕੋਈ ਐਪ ਖੋਲਦੇ ਹੋ ਤਾਂ ਉਹ ਐਡਵੇਅਰ ਅਟੈਕ ਜਿਹੜੇ ਹੁੰਦੇ ਨੇ ਉਹ ਐਡਵੇਅਰ ਅਟੈਕ ਵੀ ਤੁਹਾਨੂੰ ਲਿਓਰ ਕਰਨ ਵਾਸਤੇ ਤੁਹਾਨੂੰ ਆਕਰਸ਼ਿਤ ਕਰਨ ਵਾਸਤੇ ਹੁੰਦੇ ਨੇ ਕਿ ਤੁਹਾਨੂੰ ਲਕਸਾਇਆ ਜਾਵੇ ਤੇ ਤੁਸੀਂ ਉਸ ਤੋਂ ਕਲਿੱਕ ਕਰੋ ਤੇ ਤੁਹਾਨੂੰ ਤੁਸੀਂ ਉਹਨਾਂ ਦੇ ਝਾਂਸੇ ਵਿੱਚ ਫਸ ਗਏ ਔਰ ਇਹਨਾਂ ਅਟੈਕਸ ਦਾ ਆਪਾਂ ਸੋਚ ਰਹੇ ਕਿ ਸਾਡੇ ਖਾਤੇ 'ਚ ਕਿੰਨੇ ਪੈਸੇ ਆ ਗਏ ਕੀ ਹੋ ਗਏ ਜੇ ਨਿਕਲ ਗਏ ਤਾਂ ਨਿਕਲ ਗਏ ਆਪਾਂ ਹੋਰ ਅਕਾਊਂਟ ਖੁਲਾਵਾਂਗੇ ਪਰ ਨਹੀਂ ਇਹਦਾ ਕਾਰਨ ਸਿਰਫ ਇਹਦਾ ਮਤਲਬ ਸਿਰਫ ਇਹ ਨਹੀਂ ਹੈਗਾ ਕਿ ਤੁਹਾਨੂੰ ਉਹ ਮਾਲੀ ਨੁਕਸਾਨ ਹੀ ਪਹੁੰਚਾਏਗਾ ਬਲਕਿ ਉਹ ਤੁਹਾਨੂੰ ਬਲੈਕਮੇਲ ਕਰੂਗਾ ਤੁਹਾਨੂੰ ਫਿਜ਼ੀਕਲ ਟੌਰਚਰ ਕਰੂਗਾ ਕਿਉਂਕਿ ਤੁਹਾਡਾ ਸਾਰਾ ਅਕਾਊਂਟ ਉਹਦੇ ਕੋਲ ਚਲਾ ਗਿਆ ਉਸ ਅਕਾਊਂਟ ਨੂੰ ਉਹ ਕਿਸੇ ਹੋਰ ਕ੍ਰਾਈਮ ਦੇ ਨਾਲ ਲਿੰਕ ਕਰਕੇ ਤੁਹਾਨੂੰ ਬਲੈਕਮੇਲ ਕਰ ਸਕਦਾ ਤੁਹਾਨੂੰ ਫਿਰ ਕਿਸੇ ਤੋਂ ਪੈਸੇ ਉਧਾਰ ਲੈ ਕੇ ਵੀ ਉਹਨੂੰ ਦੇਣੇ ਪੈ ਸਕਦੇ ਕਈ ਵਾਰੀ ਫੋਨ ਆ ਜਾਂਦਾ ਕਿ ਤੁਹਾਨੂੰ ਨਾ ਜੀ 25 ਲੱਖ ਦਾ ਇਨਾਮ ਦਿਖ ਗਿਆ ਪਹਿਲਾਂ ਤੁਹਾਨੂੰ 15,000 ਰੁਪਇਆ ਇਸ ਅਕਾਊਂਟ 'ਤੇ ਪਾਉਣਾ ਪਊਗਾ ਫਿਰ ਤੁਹਾਨੂੰ 25 ਲੱਖ ਮਿਲ ਜਾਊ ਆਪਾਂ ਬੜੇ ਖੁਸ਼ ਹੋ ਜਾਂਦੇ 25 ਲੱਖ ਇੱਦਾਂ ਅਸੀਂ ਸਾਰੀ ਉਮਰ ਨਹੀਂ ਕਮਾ ਸਕਦੇ ਚਲੋ ਆਪਾਂ 25 ਲੱਖ ਇਕੱਠਾ ਮਿਲ ਜੂਗਾ ਤਾਂ ਆਪਾਂ 15 ਉਹ ਵੀ ਰਿਸ਼ਤੇਦਾਰ ਤੋਂ ਫੜ ਲਿਆ ਉਹ ਤੋਂ ਪਹਿਲਾਂ ਆਪਾਂ 15,000 ਪਾ ਦਿੰਦੇ ਹਾਂ ਪਰ ਉਹ 15,000 ਵੀ ਸਾਡਾ ਚਲਾ ਜਾਂਦਾ ਅਤੇ ਸਾਡਾ ਜਿਹੜਾ 25 ਲੱਖ ਹੈ ਉਹ ਵੀ ਚਲਾ ਜਾਂਦਾ ਹੁਣ ਦੇਖੋ ਬੱਚਿਓ ਇੰਟਰਨੈਟ ਦਾ ਟਾਈਮ ਹੈ ਨਾ ਇੰਟਰਨੈਟ ਦੇ ਟਾਈਮ ਵਿੱਚ ਸਾਡੀ ਆਨਲਾਈਨ ਸ਼ੋਪਿੰਗ ਹੋ ਰਹੀ ਹੈ ਆਨਲਾਈਨ ਬਿਲ ਪੇਮੈਂਟ ਹੋ ਰਹੀ ਹੈ ਸਾਰੀਆਂ ਜਿਹੜੀਆਂ ਟ੍ਰਾਂਜੈਕਸ਼ਨਸ ਨੇ ਉਹ ਵੀ ਆਨਲਾਈਨ ਹੋ ਰਹੇ ਹਰ ਕੁਛ ਆਨਲਾਈਨ ਹੋ ਰਿਹਾ ਤੁਸੀਂ ਸਾਰੇ ਜਣੇ ਆਪਾਂ ਕੀ ਕਰਦੇ ਹਾਂ ਆਪਾਂ ਨਾ ਉਹਦੇ ਸਾਡੇ ਕੋਲ ਮੰਗਦਾ ਕਿ CVV ਨੰਬਰ ਮੰਗ ਲਿਆ ਜਾਏ ਸਾਡਾ ਕਾਰਡ ਦਾ ਨੰਬਰ ਮੰਗ ਲਿਆ ਜਾਏ ATM ਕਾਰਡ ਦਾ ਨੰਬਰ ਮੰਗ ਲਿਆ ਜਾਏ ਫਿਰ ਸਾਨੂੰ OTP ਭੇਜ ਦਿਓ ਸਾਨੂੰ ਪਤਾ ਹੁੰਦਾ ਕਿ ਅਸੀਂ ਟ੍ਰਾਂਜੈਕਸ਼ਨ ਕਰ ਰਹੇ ਹਾਂ ਪਰ ਕਈ ਵਾਰੀ ਸਾਨੂੰ ਐਵੀ ਕਾਲ ਆ ਜਾਂਦੀ ਹੈ ਕਿ ਤੁਸੀਂ ਜੀ ਆਹ ਆਰਡਰ ਕੀਤਾ ਸੀ ਤੁਹਾਡਾ ਮਤਲਬ ਆਰਡਰ ਅਸੀਂ ਹੁਣੇ ਪਾਸ ਕਰ ਦਿੰਦੇ ਹਾਂ ਮਤਲਬ ਤੁਹਾਨੂੰ ਨਾ ਅਸੀਂ ਵੱਡੀ ਚੀਜ਼ ਦਾ ਕੋਈ ਨਾਮ ਲੈਂਦੇ ਸਪੋਜ਼ ਅੱਜ ਕੱਲ੍ਹ ਤੁਹਾਡੇ ਬੱਚੇ ਦਾ ਕ੍ਰਸ਼ ਹੈ ਆਈਫੋਨ ਕਿ ਤੁਸੀਂ ਆਈਫੋਨ ਤੁਹਾਨੂੰ ਮਿਲ ਰਿਹਾ ਅਤੇ ਤੁਸੀਂ ਸਾਨੂੰ ਤੁਹਾਡੇ ਕੋਲ OTP ਆਊਗੀ ਸਾਨੂੰ OTP ਦੱਸ ਬੜੀ ਖੁਸ਼ ਹੋ ਜਾਂਦੇ ਹਾਂ ਲੈ ਆਪਾਂ ਤਾਂ ਆਰਡਰ ਹੀ ਨਹੀਂ ਕੀਤਾ ਸੀ ਫਿਰ ਕੀ ਹੋ ਗਿਆ ਆਈਫੋਨ ਮਿਲ ਜੂਗਾ ਆਪਾਂ OTP ਦੇ ਦਿੰਦੇ ਬਟ ਉਹ OTP ਤੁਹਾਨੂੰ ਸਿਰਫ ਆਕਰਸ਼ਿਤ ਕਰਨ ਵਾਸਤੇ ਸੀ ਪਰ ਤੁਹਾਡਾ ਨੁਕਸਾਨ ਉਹਦੇ ਨਾਲ ਕੀ ਹੋਏਗਾ ਕਿ ਤੁਹਾਡੇ ਸਾਰੇ ਡਿਟੇਲ ਉਸ OTP ਦੇ ਨਾਲ ਉਹਨਾਂ ਕੋਲ ਚਲੇ ਜਾਣਗੀਆਂ ਇਹ ਮਾਲਵੇਅਰ ਦੇ ਥਰੂ ਐਂਡ ਇੱਕ ਹੁੰਦਾ ਮੈਂ ਇਨ ਦਾ ਮਿਲ ਠੀਕ ਹੈ ਇਹਦੇ 'ਚ ਕੀ ਹੁੰਦਾ ਬੇਟਾ ਤੁਸੀਂ ਟ੍ਰਾਂਜੈਕਸ਼ਨ ਕੀਤੀ ਇੱਥੇ ਇੱਕ ਬੰਦਾ ਹੈ ਜਿਹੜਾ ਹੈਕਰ ਹੈ ਇੱਥੋਂ ਤੁਹਾਡੇ ਕੋਲੋਂ ਟ੍ਰਾਂਜੈਕਸ਼ਨ ਜਾ ਰਹੀ ਹੈ ਬੈਂਕ ਦੇ ਵਿੱਚ ਠੀਕ ਹੈ ਜਿਹੜਾ ਵਿਡੋ ਦਾ ਬੰਦਾ ਉਹ ਹੈਕਰ ਹੈ ਉਹਨੇ ਥੋੜ੍ਹੀ ਦੇਰ ਲਈ ਆ ਸਟੈਂਪ ਇੱਥੋਂ ਟ੍ਰਾਂਜੈਕਸ਼ਨ ਕੀਤੀ ਤੁਸੀਂ ਇੱਥੇ ਉਹਨੇ ਆ ਕੇ ਇਹਨੂੰ ਸਟਾਪ ਕਰ ਲਿਆ ਜਿਹੜਾ ਪੈਸਾ ਤੁਹਾਡਾ ਸੀ ਉਹ ਉਹਦੇ ਕੋਲ ਚਲਾ ਗਿਆ ਇੱਥੇ ਨਹੀਂ ਪਹੁੰਚਿਆ ਆਪਾਂ ਨੂੰ ਲੱਗਿਆ ਕਿ ਥੋੜ੍ਹੀ ਦੇਰ ਲਈ ਸਟਾਪ ਹੋ ਗਿਆ ਮੇਰਾ ਨਹੀਂ ਚੱਲਿਆ ਆਪਾਂ ਦੂਜੀ ਵਾਰ ਫਿਰ ਕਲਿੱਕ ਕਰ ਲਿਆ ਆਪਾਂ ਫਿਰ ਟ੍ਰਾਂਜੈਕਸ਼ਨ ਕਰ ਦਿੰਦੇ ਹਾਂ ਫਿਰ ਉਸ ਤੋਂ ਬਾਅਦ ਕਿੰਨਾ ਹੌਲੀ ਜਿਹੜਾ ਆਪਣਾ ਸਾਰਾ ਜਿਹੜਾ ਮਨੀ ਹੈ ਉਹ ਸਾਰੀ ਟ੍ਰਾਂਸਫਰ ਹੋ ਗਈ ਮੈਨੇਜਰ ਨਾਲ ਮਿਲ ਗਈ ਜਿਹੜਾ ਸੈਂਟਰ ਦੇ ਵਿੱਚ ਹੈ ਠੀਕ ਹੈ ਤਾਂ ਇੱਥੇ ਤੱਕ ਆਪਣੀ ਕਮਿਊਨੀਕੇਸ਼ਨ ਪਹੁੰਚ ਹੀ ਨਹੀਂ ਪਹੁੰਚੀ ਸੋ ਇਸ ਕਰਕੇ ਬੰਦਾ ਆਪਾਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਹੈ ਕਿ ਜਦੋਂ ਵੀ ਤੁਸੀਂ ਕੋਈ ਆਨਲਾਈਨ ਮਤਲਬ ਟ੍ਰਾਂਜੈਕਸ਼ਨ ਕਰਨੀ ਹੈ ਜਾਂ ਪੇਮੈਂਟ ਕਰਨੀ ਹੈ ਉਸਨੂੰ ਪੇਮੈਂਟ ਨੂੰ ਕਰਦੇ ਹੋਏ ਆਪਾਂ ਕਿੰਨਾ ਗੱਲਾਂ ਦਾ ਧਿਆਨ ਰੱਖਣਾ ਹੈ ਕਿ ਅਸੀਂ ਕਿਸੇ ਗਲਤ ਜਗ੍ਹਾ 'ਤੇ ਤਾਂ ਨਹੀਂ ਕੋਈ ਲਿੰਕ ਨੂੰ ਕਲਿੱਕ ਕਰ ਰਹੇ ਜਾਂ ਗਲਤ ਜਗ੍ਹਾ 'ਤੇ ਆਪਣਾ OTP ਤਾਂ ਨਹੀਂ ਦੇ ਰਹੇ ਗਲਤ ਜਗ੍ਹਾ 'ਤੇ ਆਪਣਾ ਪਾਸਵਰਡ ਤਾਂ ਨਹੀਂ ਦੇ ਰਹੇ ਫਿਰ ਹੁਣ ਸਾਡੀ ਮੇਨ ਗੱਲ ਹੁੰਦੀ ਹੈ ਬੇਟੇ ਸਾਡੇ ਕੁਝ ਡਾਕੂਮੈਂਟਸ ਹੁੰਦੇ ਨੇ ਜਿਹੜੇ ਬਹੁਤ ਇੰਪੋਰਟੈਂਟ ਹੁੰਦੇ ਜਿਵੇਂ ਤੁਸੀਂ ਆਧਾਰ ਕਾਰਡ ਬੋਲਦੇ ਜਿਹੜਾ ਤੁਸੀਂ ਅਸੀਂ ਤੁਹਾਡੇ ਤੋਂ ਅਕਸਰ ਮੰਗਵਾਉਂਦੇ ਹਾਂ ਕਿ ਤੁਹਾਡੇ ਬੈਂਕ ਦੇ ਆਧਾਰ ਕਾਰਡ ਦੇ ਦਿਓ ਤੁਹਾਡਾ ਪੈਨ ਕਾਰਡ ਦੇ ਦਿਓ ਤੁਹਾਡੇ ਪੇਰੈਂਟਸ ਦਾ ਦੇ ਦਿਓ ਤਾਂ ਇਹ ਜਿਹੜੀ ਚੀਜ਼ਾਂ ਹੁੰਦੀਆਂ ਨਾ ਬੇਟਾ ਇਹ ਤੁਹਾਡੀਆਂ ਇਹ ਤੁਹਾਡਾ ਪਹਿਚਾਣ ਪੱਤਰ ਹੈ ਤੁਹਾਡੀ ਆਈਡੈਂਟੀਫਿਕੇਸ਼ਨ ਹੈ ਠੀਕ ਹੈ ਇਹਦੇ ਨਾਲ ਵੀ ਮਤਲਬ
ਮਤਲਬ ਤੁਹਾਡੀ ਪਹਿਚਾਣ ਹੈ। ਸੋ ਇਸ ਚੀਜ਼ ਨੂੰ ਕਦੇ ਵੀ ਸਾਂਝਾ ਕਰ ਲਿਆ, ਮੰਨ ਲਓ ਤੁਸੀਂ ਕਿਸੇ ਨੂੰ ਫੋਟੋ ਕਾਪੀ ਦੇ ਦਿਓ, ਕੋਈ ਚੀਜ਼ ਖਰੀਦਣ ਲਈ ਤੁਹਾਡੇ ਤੋਂ ਆਧਾਰ ਕਾਰਡ ਲੈ ਲਿਆ, ਪੈਨ ਕਾਰਡ ਲੈ ਲਿਆ, ਤਾਂ ਤੁਹਾਡੇ ਕੋਲ ਮੰਨ ਲਓ ਆਹ ਤੁਹਾਡਾ ਪੈਨ ਕਾਰਡ ਹੈ, ਠੀਕ ਹੈ ਜੀ, ਇੱਥੇ ਤੁਹਾਡਾ ਫੋਟੋ ਲੱਗੀ, ਤੁਹਾਡਾ ਡਿਟੇਲਸ ਦਿੱਤੀ ਹੋਈ ਹੈ, ਤਾਂ ਤੁਸੀਂ ਕੀ ਕਰਨਾ ਤੇ ਟੇਬੇ ਤਰੀਕੇ ਨਾਲ ਆਪਦੇ ਸਾਈਨ ਕਰ ਦਿਓ, ਨਾਮ ਲਿਖ ਦਿਓ, ਫਿਰ ਤੁਸੀਂ ਪਰਪਸ ਲਿਖ ਦਿਓ, ਕਾਰਨ ਕਾਹਦੇ ਲਈ ਦਿੱਤੇ, ਤੁਸੀਂ ਕਾਰਨ ਦਿੱਤੇ ਜੀ ਨਵਾਂ ਖਾਤਾ ਖੁਲਾਉਣ ਦੇ ਲਈ, ਹੈ ਨਾ, ਨਵੀਂ ਗੱਡੀ ਲੈਣ ਦੇ ਲਈ, ਨਵੀਂ ਕੋਈ ਚੀਜ਼ ਲੈਣ ਦੇ ਲਈ, ਜਾਂ ਨਵਾਂ ਸਿਮ ਲੈਣ ਦੇ ਲਈ, ਤਾਂ ਤੁਸੀਂ ਉੱਥੇ ਜਿਹੜਾ ਹੈ ਆਪਣਾ ਕਾਰਨ ਜ਼ਰੂਰ ਲਿਖਣਾ ਹੈ, ਤਾਂ ਕਿ ਜਿਹੜਾ ਤੁਹਾਡਾ ਪੈਨ ਕਾਰਡ ਹੈ ਜਾਂ ਤੁਹਾਡਾ ਆਧਾਰ ਕਾਰਡ ਹੈ ਉਹ ਕੋਈ ਹੋਰ ਕਿਸੇ ਹੋਰ ਗਲਤ ਮੰਤਵ ਦੇ ਲਈ ਯੂਜ਼ ਨਾ ਕਰਨਾ। ਹੁਣ ਆਪਾਂ ਫਿਰ ਵਾਪਿਸ ਆਉਂਦੇ ਹਾਂ ਥਿੰਗਸ ਟੂ ਰਿਮੈਂਬਰ, ਕੀ ਚੀਜ਼ਾਂ ਆਪਾਂ ਨੂੰ ਯਾਦ ਰੱਖਣੀ ਹੈ। ਤੁਸੀਂ ਏ ਟੀ ਐੱਮ ਕਾਰਡ ਲੈ ਕੇ ਏ ਟੀ ਐੱਮ ਬੋਕਸ ਬੂਥ 'ਚ ਜਾਣਾ, ਉੱਥੇ ਤੁਸੀਂ ਪੈਸੇ ਕਢਾਉਣੇ, ਕਈ ਵਾਰੀ ਤੁਸੀਂ ਤਾਂ ਚਲੋ ਬੱਚੇ ਤੁਹਾਨੂੰ ਪਤਾ ਹੈ, ਤੁਹਾਨੂੰ ਕਾਫੀ ਚੀਜ਼ਾਂ ਦੀ ਨੌਲੇਜ ਹੈ, ਪਰ ਤੁਹਾਡੇ ਵੱਡੇ ਹੁੰਦੇ ਨੇ ਉਹਨਾਂ ਨੂੰ ਜਾ ਕੇ ਗੱਲ ਸਮਝਾਉਣੀ ਹੈ ਕਿ ਜਦੋਂ ਤੁਸੀਂ ਪੈਸੇ ਕਢਾਉਣ ਲੱਗਦੇ ਹੋ, ਏ ਟੀ ਐੱਮ ਕਾਰਡ ਤੁਸੀਂ ਵਿੱਚ ਪਾਉਂਦੇ ਹੋ, ਤਾਂ ਉਸ ਟਾਈਮ ਜਦੋਂ ਤੁਸੀਂ ਪਿੰਨ ਦੱਬਦੇ ਹੋ, ਤਾਂ ਇਹ ਧਿਆਨ 'ਚ ਰੱਖਣਾ ਕਿ ਤੁਹਾਡੇ ਆਜੂ ਬਾਜੂ ਜਿਹੜੇ ਲੋਕ ਖੜ੍ਹੇ ਹੋਏ ਨੇ ਉਹ ਕਿਤੇ ਤੁਹਾਡੀ ਉਹਦੇ ਵੱਲ ਧਿਆਨ ਤਾਂ ਨਹੀਂ ਦੇ, ਤੁਹਾਡੇ ਏ ਟੀ ਐੱਮ ਕਾਰਡ ਦਾ ਕੋਡ ਤਾਂ ਨਹੀਂ ਉਹਨਾਂ ਨੂੰ ਪਤਾ ਚੱਲ ਰਿਹਾ, ਜਾਂ ਕਈ ਵਾਰੀ ਬੇਟਾ ਹਿਡਨ ਕੈਮਰਾਸ ਲੱਗੇ ਹੁੰਦੇ, ਜਿਹਨੂੰ ਆਪਾਂ ਫਿਸ਼ਿੰਗ ਦੀ ਗੱਲ ਕਰਦੇ ਹਾਂ, ਆਹ ਫਿਸ਼ਿੰਗ ਰਿਮੂਵਲ ਚੀਜ਼ ਦੱਸੀ ਹੈ, ਇਹ ਚੀਜ਼ ਜਿਹੜੀ ਹੈ ਇਹ ਵੀ ਇੱਕ ਤਰ੍ਹਾਂ ਦਾ ਸੋਫਟਵੇਅਰ ਹੁੰਦਾ ਜਿਹੜਾ ਤੁਹਾਡੇ ਪਿੰਨ ਕੋਡ ਨੂੰ ਸਕੈਨ ਕਰ ਲੈਂਦਾ। ਦੇਖੋ ਅੱਜ ਕੱਲ੍ਹ ਕਿੰਨਾ ਸੌਖਾ ਹੈ, ਮੋਬਾਈਲ ਤੋਂ ਸਕੈਨਰ ਕਰੋ, ਪੇਮੈਂਟ ਕਰ ਲਓ, ਹੈ ਨਾ, ਇਹਨਾਂ ਚੀਜ਼ਾਂ ਤੋਂ ਵੀ ਬਚ ਕੇ ਰਹਿਣਾ ਚਾਹੀਦਾ, ਹਰ ਥਾਂ 'ਤੇ ਹਰ ਸਕੈਨਰ ਨੂੰ ਸਕੈਨ ਕਰਨ ਲੱਗਿਆ ਤੁਸੀਂ ਧਿਆਨ ਰੱਖੋ ਕਿ ਕਿੱਥੇ ਤੁਸੀਂ ਸਕੈਨ ਕਰ ਰਹੇ ਹੋ। ਏ ਟੀ ਐੱਮ ਕਾਰਡ ਕਦੇ ਆਪਣਾ ਗੁੰਮ ਜਾਂਦਾ ਹੈ, ਏ ਟੀ ਐੱਮ ਕਾਰਡ ਗੁੰਮਣ ਤੋਂ ਬਾਅਦ ਪਹਿਲਾ ਕੰਮ ਸਾਡਾ ਬਣਦਾ ਕਿ ਉਸਨੂੰ ਨਾਲ ਦੇ ਨਾਲ ਬਲੌਕ ਕਰਾਇਆ ਜਾਏ, ਠੀਕ ਹੈ। ਜਦ ਤੱਕ ਮੰਨ ਲਓ ਤੁਹਾਡਾ ਸ਼ਾਮ ਹੋ ਗਈ ਤੁਸੀਂ ਨਹੀਂ ਪਹੁੰਚ ਪਾਏ, ਤੁਸੀਂ ਔਨਲਾਈਨ ਸਰਚ ਕਰੋ ਅਤੇ ਤੁਸੀਂ ਆਪਣੇ ਥਾਣੇ 'ਚ ਜਾਓ ਨੇੜੇ ਦੇ, ਉੱਥੇ ਜਾ ਕੇ ਐੱਫ ਆਈ ਆਰ ਦਰਜ ਕਰਾਓ ਕਿ ਮੇਰਾ ਏ ਟੀ ਐੱਮ ਕਾਰਡ ਜਿਹੜਾ ਹੈ ਉਹ ਮਤਲਬ ਬਲੌਕ ਕਰਾ ਦਿੱਤਾ ਜਾ ਰਿਹਾ, ਉਹਦੇ ਅਗੇਂਸਟ ਐੱਫ ਆਈ ਆਰ ਦਰਜ ਕਰ ਲਈ ਜਾਂਦਾ, ਠੀਕ ਹੈ, ਇਹ ਚੀਜ਼ ਤੁਸੀਂ ਰੱਖਣੀ। ਫਿਰ ਤੁਸੀਂ ਬਹੁਤ ਸਾਰੀਆਂ ਐਪਸ, ਬਹੁਤ ਸਾਰੇ ਗੇਮਸ ਖੇਡਣ ਦੇ ਲਈ ਡਾਊਨਲੋਡ ਕਰ ਲਏ ਹੋ, ਔਰ ਅਨਨੈਸੈਸਰੀ ਹਰ ਚੀਜ਼ ਨੂੰ ਪਰਮਿਸ਼ਨ ਦੇ ਦਿੰਦੇ ਹੋ, ਉਹ ਆਉਂਦੇ ਨਾ ਵਾਇਰ ਯੂਜ਼ਿੰਗ ਦਿਸ ਐਪ, ਗੱਲ ਆਉਂਦੀ ਹੁੰਦੀ ਨਾ ਕਿ ਤੁਸੀਂ ਇਹਦੀ ਪਰਮਿਸ਼ਨ ਜਾਂ ਓਨਲੀ ਦਿਸ ਟਾਈਮ ਜਾਂ ਨੈਵਰ, ਤਾਂ ਤੁਸੀਂ ਇਹ ਦੇਖਣਾ ਹੈ ਕਿ ਮੈਂ ਪਰਮਿਸ਼ਨ ਕਿਹੜੀ ਕਿਹੜੀ ਚੀਜ਼ ਲਈ ਦੇ ਰਿਹਾ, ਮੇਰੇ ਲਈ ਇਹ ਐਪ ਸਹੀ ਹੈ ਕਿ ਨਹੀਂ ਹੈ, ਠੀਕ ਹੈ, ਮਤਲਬ ਮੈਨੂੰ ਇਹ ਐਪ ਯੂਜ਼ ਕਰਨੀ ਚਾਹੀਦੀ, ਕਿਉਂਕਿ ਉਹਨਾਂ ਐਪਸ ਦੇ ਵਿੱਚ ਰੈਨਸਮ, ਸਪਾਈਵੇਅਰ, ਐਡਵੇਅਰ, ਇੱਦਾਂ ਦੇ ਜਿਹੜੇ ਮਤਲਬ ਹੈਗੇ ਨੇ ਅਟੈਕਸ, ਇਹ ਸਾਡੇ ਉੱਪਰ ਹੁੰਦੇ ਨੇ, ਠੀਕ ਹੈ, ਇਹਨਾਂ ਦੇ ਥਰੂ ਜਿਹੜਾ ਵਾਇਰਸ ਹੈ ਉਹ ਸਾਡੇ ਫੋਨ 'ਚ, ਸਾਡੇ ਲੈਪਟੋਪ 'ਚ, ਸਾਡੇ ਟੈਬ 'ਚ ਆ ਜਾਂਦਾ, ਉਹ ਹੌਲੀ ਹੌਲੀ ਸਾਰੇ ਨੂੰ ਸਕੈਨ ਕਰ ਦਿੰਦਾ ਅਤੇ ਸਾਨੂੰ ਪਤਾ ਵੀ ਨਹੀਂ ਲੱਗਦਾ, ਜਿਹੜਾ ਸਾਡੀ ਸਾਰੀ ਡਿਟੇਲਸ ਹੈ, ਸਾਰੀ ਇਨਫੋਰਮੇਸ਼ਨ ਹੈ ਉਹ ਹੈਕਰਸ ਤੱਕ ਪਹੁੰਚ ਜਾਂਦੀ ਹੈ, ਤਾਂ ਆਪਾਂ ਇਹਨਾਂ ਚੀਜ਼ਾਂ ਦਾ ਖਾਸ ਧਿਆਨ ਰੱਖਣਾ ਹੁੰਦਾ। ਫਿਰ ਉਸ ਤੋਂ ਬਾਅਦ ਆਪਾਂ ਅਪਡੇਟ ਦੀ ਗੱਲ ਆਉਂਦੀ ਹੈ, ਸਾਡੇ ਕੋਲ ਫੋਨ ਆ ਜਾਂਦਾ ਜੀ, ਤੁਸੀਂ ਆਪਾਂ ਅਸੀਂ ਏਅਰਟੈਲ ਤੋਂ ਬੋਲ ਰਹੇ ਹਾਂ ਜਾਂ ਫਲਾਣੇ ਤੋਂ ਬੋਲ ਰਹੇ ਹਾਂ, ਕਿਸੇ ਕੰਪਨੀ ਤੋਂ ਬੋਲ ਰਹੇ ਹਾਂ, ਹੈ ਨਾ, ਠੀਕ ਹੈ, ਜੋ ਕੰਪਨੀ ਦੀ ਵੀ ਕੋਲ ਹੋ ਰਹੀ ਨੇ, ਬਟ ਵੈਨ ਯੂ ਫੀਲ ਕਿ ਕੰਪਨੀ ਕੋਲ ਮੈਨੂੰ ਨਹੀਂ ਚਾਹੀਦੀ, ਉਹਨਾਂ ਨੰਬਰ ਨੂੰ ਬਲੌਕ ਕਰ, ਠੀਕ ਹੈ। ਫਿਰ ਉਸ ਤੋਂ ਬਾਅਦ ਆਪਣੇ ਕੋਲ ਰੈਗੂਲਰ ਤੁਹਾਡੇ ਫੋਨ ਨੂੰ ਅਪਡੇਟ ਕਰਨ ਲਈ ਤੁਹਾਡੇ ਕੋਲ ਅਪਡੇਟ ਆਉਂਦਾ ਨਾ ਸੋਫਟਵੇਅਰ ਅਪਡੇਟ, ਸੋਫਟਵੇਅਰ ਸਿਰਫ ਉਦੋਂ ਹੀ ਅਪਡੇਟ ਕਰੋ ਜਦੋਂ ਤੁਹਾਡੇ ਫੋਨ 'ਚੋਂ ਇਨਬਿਲਟ ਅਪਡੇਟ ਆਉਂਦਾ, ਤੁਹਾਨੂੰ ਕੋਈ ਕਾਲ ਕਰਕੇ ਕਹਿੰਦਾ ਕਿ ਮੈਂ ਤੁਹਾਡਾ ਫੋਨ ਅਪਡੇਟ ਕਰ ਦਿੰਦਾ, ਤੁਹਾਡਾ ਫੋਨ ਫਾਸਟ ਸਪੀਡ 'ਤੇ ਚੱਲਣ ਲੱਗ ਜੂਗਾ, ਬਿਲਕੁਲ ਨਵੇਂ ਫੋਨ ਦਾ ਲੇਟੈਸਟ ਫੋਨ ਦਾ ਕੰਮ ਕਰੋ, ਤਾਂ ਤੁਸੀਂ ਉਹਦੀ ਗੱਲ ਕਦੇ ਨਹੀਂ ਸੁਣਨੀ, ਉਹਨੂੰ ਕਦੇ ਕੋਈ ਓ ਟੀ ਪੀ ਨਹੀਂ ਦੇਣਾ, ਕਦੇ ਕੋਈ ਪਾਸਵਰਡ ਨਹੀਂ ਦੇਣਾ। ਇੱਕ ਹੋਰ ਗੱਲ ਹੁੰਦੀ ਹੈ, ਚਲੋ ਜਿਵੇਂ ਸਾਡਾ ਸਕੂਲ ਲੈਵਲ ਤੱਕ ਸਾਡੇ ਡਾਟਾ ਹੁੰਦਾ, ਅਸੀਂ ਉਸ ਡਾਟਾ ਦੇ ਲਈ ਨਾ ਕਰ ਦਿੰਦੇ ਰਿਮੈਂਬਰ ਮਾਈ ਪਾਸਵਰਡ, ਚਲੋ ਉਹ ਅਸੀਂ ਸਾਨੂੰ ਸਭ ਨੂੰ ਆਪਸ 'ਚ ਹੀ ਪਤਾ ਹੁੰਦਾ ਕਿ ਸਾਡਾ ਪਾਸਵਰਡ ਸਾਡੇ ਕੋਲ ਹੀ ਸੀਮਿਤ ਹੈ, ਪਰ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਜੇ ਤੁਸੀਂ ਰਿਮੈਂਬਰ ਪਾਸਵਰਡ ਕਰ ਦਿੰਦੇ ਹੈ ਨਾ ਬੇਟਾ, ਜੇ ਤੁਹਾਡੇ ਕੋਲ ਆਉਂਦਾ ਕਿ ਤੁਸੀਂ ਪਾਸਵਰਡ ਇੱਥੇ ਰੱਖਣਾ, ਹਾਂਜੀ ਰਿਮੈਂਬਰ ਕਰ ਦਿਓ, ਰਿਮੈਂਬਰ ਨੂੰ ਬੋਕਸ ਬਣਿਆ ਹੁੰਦਾ, ਤਾਂ ਇੱਥੇ ਹਮੇਸ਼ਾ ਕਾਲ ਕਰੋ ਕਿ ਅਸੀਂ ਨਹੀਂ ਰਿਮੈਂਬਰ ਕਰਨਾ, ਕਿਉਂ ਕਦੇ ਲੱਭ ਨਾ ਕਰੇ ਤੁਹਾਡਾ ਫੋਨ ਹੋ ਜਾਂਦਾ, ਤੁਹਾਡਾ ਫੋਨ ਲੋਸ ਹੋ ਜਾਂਦਾ, ਤੁਹਾਡਾ ਲੈਪਟੋਪ, ਤੁਹਾਡਾ ਗੈਜਟ ਕੋਈ ਵੀ ਲੋਸ ਹੋ ਜਾਂਦਾ, ਤਾਂ ਉਹਦੇ 'ਚ ਤੁਹਾਡੇ ਰਿਮੈਂਬਰ ਪਾਸਵਰਡ ਪਏ ਹੁੰਦੇ ਨੇ, ਉਸ ਇਨਸਾਨ ਨੇ ਕੀ ਕਰਨਾ ਸਿੱਧਾ ਲੋਗਿੰਗ ਕਰਨਾ, ਔਰ ਉਹਦੇ 'ਚ ਤੁਹਾਡਾ ਮਤਲਬ ਲੋਗਿੰਗ ਹੋਏਗਾ, ਤੁਹਾਡੀ ਬੈਂਕ ਡਿਟੇਲਸ ਹੈ, ਤੁਹਾਡਾ ਸਾਰਾ ਮਤਲਬ ਐਂ ਕਹਿ ਲਓ ਕਿ ਤੁਹਾਡੀ ਸਾਰੀ ਪੂੰਜੀ ਜਿਹੜੀ ਹੈ ਉਹ ਉਸ ਬੈਂਕ ਵਿੱਚ ਹੁੰਦੀ ਹੈ, ਤਾਂ ਉਹ ਜਿਹੜਾ ਬੰਦਾ ਜਿਹਨੂੰ ਮਿਲਦਾ ਉਸ ਤੱਕ ਪਹੁੰਚ ਜਾਂਦੀ ਹੈ। ਫਿਰ ਸਾਡੀ ਗੱਲ ਆ ਜਾਂਦੀ ਹੈ ਬੱਚੇ, ਸਾਨੂੰ ਕਦੇ ਕਹਿੰਦਾ ਪੈਨ ਡਰਾਈਵ ਲੱਭ ਜਾਂਦੀ ਹੈ, ਜਾਂ ਜਿਹੜੇ ਹਾਰਡ ਡਿਸਕ ਲੱਭ ਜਾਂਦੀ ਹੈ, ਜਾਂ ਕਿਸੇ ਨੂੰ ਕਿਹਾ ਉਹਦਾ ਫੋਨ ਹੀ ਲੱਭ ਜਾਂਦਾ ਹੈ, ਹੈ ਨਾ, ਜਾਂ ਕੋਈ ਡਾਟਾ ਕੇਬਲ ਕੁਛ ਵੀ ਇੱਦਾਂ ਦੀ ਕੋਈ ਚੀਜ਼ ਲੱਭ ਜਾਂਦੀ ਹੈ, ਕੋਈ ਕਾਰਡ ਰੀਡਰ ਲੱਭ ਜਾਂਦਾ ਹੈ, ਅਸੀਂ ਬੜੇ ਖੁਸ਼ ਹੁੰਦੇ ਹਾਂ, ਮੈਨੂੰ ਕਹਿੰਦਾ ਪੈਨ ਡਰਾਈਵ ਲੱਗੀ ਹੈ, ਉਹ ਵੀ 28 GB ਦੀ, ਉਹ ਵੀ 32 GB ਦੀ, ਉਹ ਵੀ ਇੰਨੀ ਲੱਗੀ ਹੈ, ਠੀਕ ਹੈ, ਆਪਾਂ ਕੀ ਕਹਿੰਦੇ ਬੜੇ ਖੁਸ਼ ਹੋ ਜਾਂਦੇ ਹਾਂ, ਪਰ ਸਾਨੂੰ ਨਹੀਂ ਪਤਾ ਹੁੰਦਾ ਕਿ ਹੋ ਸਕਦਾ ਕਿਸੇ ਨੇ ਬਾਈ ਚਾਂਸ ਵੀ, ਹੋ ਸਕਦਾ ਕਿਸੇ ਦੀ ਗਲਤੀ ਨਾਲ ਡਿੱਗੀ ਹੋਵੇ, ਬਟ ਇਹ ਵੀ ਹੋ ਸਕਦਾ ਕਿਸੇ ਨੇ ਜਾਣ ਬੁੱਝ ਕੇ ਸਾਡੀ ਡਿਟੇਲਸ ਲੈਣ ਨੂੰ ਦੇਖੀ ਹੋਵੇ, ਕਿਉਂਕਿ ਜਦੋਂ ਅਸੀਂ ਉਸ ਪੈਨ ਡਰਾਈਵ ਨੂੰ ਜਾਂ ਉਸ ਹਾਰਡ ਡਿਸਕ ਨੂੰ ਜਾਂ
अटैच करोगे इंसर्ट करोगे तो उसके नाल एक वायरस जो है वो तुहाडे फोन च वो भी इन्ना वायरस से जुड़ा होता है जो तुहाडे फोन दे विच आ सकता है। वो वायरस आएगा, वो वायरस ने सिर्फ कुछ नहीं करना, सिर्फ तुहाडी डिटेल्स लैनी है, उन्हें ना इदां दी कनैक्टिविटी चाहिए होती है कि वह कनैक्टिविटी सीधी इनफॉर्मेशन तुहाडी सारी की सारी उस हैकर के कोल पहुंच जाएगी। ठीक है। अच्छा हूँ अपने को गल आती है कि आप इन्होंने चीज़ों को जो यूज करना है, मान लो तो आप अब जाने किसी पेन ड्राइव लगेगी, हम सोचना मैडम ने तो किया कि इन मैं सीधा डायरैक्ट नहीं पाना है ना, तो मैं सुट देना, चलो सुटो भी ना, जो किसी वर्तना भी है तो स्कैन करा दें पहला, वो स्कैन हुई हो, स्कैन होने के बाद उसमें यूज कर सकते हो क्योंकि वो बिल्कुल खाली हो जाती है, अपन पता लग जाए किसी भी किस्म का कोई वायरस जरा है वो नहीं। ठीक है। हूँ अपन ऑनलाइन बहुत सारी चीज़ा बहुत सारे सॉफ्टवेयर दिखा देंगे बेटा कि आ डाउनलोड कर लो जी, कहना तुम फ्री हो जाएगा, बट फ्री के चक्कर के अपना जीवन निशान भी कर सकते हैं। फिर उसके बाद मैं तुम्हें गल करूँगी सोशल मीडिया की। अब तक सारे बच्चे इंस्टाग्राम व्हाट्सएप फेसबुक ट्विटर ये यूज कर रहे हैं और उनके एक प्राइवेसी सेक्टर होना है, वो कहदे वास्ते बनाया, वो कुछ सोच के ही बनाया गया ताकि अपने डिटेल्स में प्राइवेट रख सको। तो इस करके तुम सारे बच्चे अपने अपने सोशल मीडिया अकाउंट में प्राइवेसी जरूर लगा। ठीक है। सो इसके बाद आप गल करते हैं कि जो हम सा बहुत सारी गलत अभी कर रही हैं, बहुत सारा तुम्हें बताता, हम थोड़े जो तुम्हें ये बारे पॉजिटिव गलत दस रहे हैं जी। साइबर सिक्योरिटी है, साइबर सिक्योरिटी की लड़ क्यों हो, साइबर सिक्योरिटी की लड़ पी क्योंकि टेक्नोलॉजी इज ग्रेट, टेक्नोलॉजी ग्रेट होंगी है अंटिल इट इज बेनिफिशियल फॉर यू, जब तक अंटिल इट गिव्स यू एनी लॉस, जब तक तुम्हें कोई लॉस नहीं होती उद तक ये बहुत अगर बहुत ग्रेट है, पर जो टेक्नोलॉजी थोड़े हार्मफुल हो जाती है तो सानू उस चीज़ को बचाने लिए एक गार्ड की लड़ पड़ती है, तो उही है साइबर सिक्योरिटी। टेक्नोलॉजी के लिए टेक्नोलॉजी आने वाले कुछ साल इन्नी ज़्यादा बढ़ जानी है कि क्राइम भी इसके नाल उन्होंने बचाने लिए साइबर सिक्योरिटी की लड़ पड़ी। हम साइबर सिक्योरिटी थोड़े लिए किमें लाइफमंद है, थोड़े लिए एवं फायदा होएगा कि आने वाले समय से साइबर सिक्योरिटी रिलेटेड बहुत सारिया नौकरियां जीडिया ने वो आनगियां, ये संबंधित कोर्सेज भी जोड़े ने वो मतलब आ चुके हैं चल चुके हैं। साइबर सिक्योरिटी बहुत सारे ऑफिसर टाइप दी पोस्टा ने, मैं तुम्हें ये भी दसना चाहूँगी जिम्मे बेटा अगे कम बड़े बड़े कंपनीज में गवर्नमेंट में चीफ साइबर सिक्योरिटी ऑफिसर की लड़ पेगी, कंप्यूटर क्राइम इन्वेस्टिगेशन की लड़ पेगी, क्रिप्टोग्राफर नेटवर्क की लड़ पेगी। ठीक है। सिक्योरिटी आर्किटेक्ट की भी लड़ पेगी कि तुम्हें बनाना है कि चलाना है, सोर्स कोड ऑडिटर की भी लड़ पैनी है, सिक्योरिटी कंसल्टेंट की भी लड़ पैनी है, सिक्योरिटी एनालिस्ट की लड़ पैनी है, तो इन्होंने सारे कदम की सूँ पढ़ाई करनी है ना। पढ़ाई करने वास्ते सूँ पहला दसवीं चो फिर बारहवीं चो बोर्ड के वधिया मार्क्स लेने पैणगे, उस तो बाद किसी भी साइबर सिक्योरिटी जेडे इंस्टीट्यूट चो वधिया तरीके चल रहे तुम उसे एडमिशन ले सकते हो। 3 साल का बेटे उसे अपने डिग्री होंगी है, 1 साल का डिप्लोमा होंगे, 6 महीने का भी डिप्लोमा होंगे, तो एक एडवांसड डिप्लोमा होंगे, ये तो बाद सर्टिफिकेट बकायदा मिलते हैं, सर्टिफाइड डिप्लोमा से सर्टिफाइड डिप्लोमा से डिग्री होंगी है जिसे तुम अपना फ्यूचर भी अगर सिक्योर कर सकते हो। सो सारे बच्चे ने इन्हों गलों का खास तौर पर ध्यान रखना, जे मान लो कभी कोई दिक्कत आ जाती है तो साइबर सिक्योरिटी वेबसाइट है www.cybersecurity.gov.in। ठीक है। इधर तो तुम अपनी कोई कंप्लेंट करनी है या इधर बारे कोई सूचना प्राप्त करनी है तो तुम इस साइट पर जाके पता कर सकते हो। तो मैंने उम्मीद है तुम सारे ऑनलाइन हर चीज़ में यूज करो, बट स्टे सेफ व्हेन यू आर ऑनलाइन एंड डोंट फॉरगेट टू पे विदाउट प्रॉफिट 74 क्लिक करने तो पहला सोचना कभी भी नहीं भूलना कि मैं